ਅਸੀਂ ਅੱਜ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰੇ ਸਾਹਮਣੇ ਸਾਡਾ ਸਟਾਲ ਲੱਗਿਆ ਸੀ, ਉਸ ਜਗ੍ਹਾ 'ਤੇ ਖੜ੍ਹੇ ਹਾਂ। ਇਹ ਸਾਡੇ ਸਾਹਮਣੇ ਕੁਛ ਨੰਬਰ ਲਿਖੇ ਜਿਹੜਾ ਸਾਨੂੰ ਤੁਸੀਂ ਕਨੈਕਟ ਕਰ ਸਕਦੇ ਹਾਂ ਇਹ ਨੰਬਰਾਂ ਦੇ ਉੱਤੇ। ਆਹ ਸਾਡਾ ਮਟੀਰੀਅਲ ਜਿਹੜਾ ਅਸੀਂ ਬਣਾ ਕੇ ਅਸੀਂ ਦੇ ਰਹੇ ਹਾਂ ਲੋਕਾਂ ਨੂੰ। ਇਹਦਾ ਲਿਕੁਇਡ ਬਣਾਉਂਦੇ ਹਾਂ। ਲਿਕੁਇਡ ਫਾਰਮ ਬਣਾਉਣ ਲਈ ਸਾਨੂੰ ਸਾਡੇ ਪਤੀਲਾ ਪਿਆ, ਪਤੀਲੇ 'ਚ ਅਸੀਂ ਪਾਉਂਦੇ ਹਾਂ। ਉਸ ਤੋਂ ਬਾਅਦ ਜਿੱਦਾਂ ਪ੍ਰੋਸੈਸ ਅੱਗੇ ਜਾਂਦਾ ਉੱਦਾਂ ਦਾ ਅਸੀਂ ਉਹਨੂੰ ਕਰਦੇ ਹਾਂ। ਇਹਨੂੰ ਫਿਰ ਕੱਪੜੇ 'ਚ ਪਾ ਕੇ ਨਿਚੋੜਿਆ ਜਾਂਦਾ। ਨਿਚੋੜਨ ਤੋਂ ਬਾਅਦ ਅਰਕ ਨਿਕਲਦਾ। ਅਰਕ ਅਸੀਂ ਫਿਰ ਉਹ ਸਾਹਮਣੇ ਰੱਖੇ। ਫਿਰ ਇਹਦੇ 'ਚ ਅਸੀਂ ਚੁਕੰਦਰ ਆ, ਇਹਨੂੰ ਰੰਗ ਕਰਨ ਲਈ ਅਸੀਂ ਚੁਕੰਦਰ ਪਾਉਂਦੇ ਹਾਂ। ਚੁਕੰਦਰ ਦੇ ਵਿੱਚ ਸਾਡੇ ਮਸਾਲੇ ਪਏ ਆ ਜੀ। ਆਹ ਦੇਖੋ, ਨਮਕ ਆ, ਸੇਧਾ ਨਮਕ, ਕਾਲਾ ਨਮਕ, ਹੋਰ ਨਮਕ ਜਿਹੜੇ ਮਿਕਸ ਕਰਕੇ ਅਸੀਂ ਇਹ ਵਿੱਚ ਇਹਦੇ ਪਾਉਂਦੇ ਹਾਂ। ਫਿਰ ਨਿੰਬੂ ਆ ਸਾਡੇ ਕੋਲ। ਇਹ ਸਭ ਕੁਛ ਇਹਦੇ ਵਿੱਚ ਪਾ ਰਹੇ ਹਾਂ, ਜਿਹਦੇ ਕਰਕੇ ਇਹਦਾ ਸਵਾਦ ਬਹੁਤ ਵਧੀਆ ਬਣਦਾ। ਇਹਦੇ ਨਾਲ ਲੋਕਾਂ ਨੂੰ ਐਨਰਜੀ ਬਹੁਤ ਮਿਲਦੀ ਆ। ਜੂਸ ਦਾ ਨਾਂ ਰੱਖਿਆ ਜੀ O2। ਇਹ ਜੂਸ ਪੀਣ ਨਾਲ ਬੰਦੇ ਨੂੰ ਐਨਰਜੀ ਆਉਂਦੀ ਆ। ਐਨਰਜੀ ਨਾਲ ਜਿਹੜੇ ਬੰਦਿਆਂ ਨੂੰ ਪ੍ਰੋਬਲਮ ਆਉਂਦੀ ਆ, ਜਿੱਦਾਂ ਸਟਮਕ ਦੀ ਪ੍ਰੋਬਲਮ ਆ, ਇਮਿਊਨਿਟੀ ਦੀ ਪ੍ਰੋਬਲਮ ਆ, ਕਬਜ਼ ਦੀ, ਗੈਸ ਦੀ ਆ, ਜੋੜਾਂ 'ਚ ਦਰਦ ਆ, ਬੈਕ ਮਸਲ ਦੀ ਪ੍ਰੋਬਲਮ ਆ, ਉਹ ਕਾਫੀ ਹੱਦ ਤੱਕ ਠੀਕ ਹੋ ਜਾਂਦੀ ਆ। ਜਿਹਨਾਂ ਦਾ ਪਾਚਨ ਕਿਰਿਆ ਖਰਾਬ ਆ ਉਹ ਇਹਦੇ ਨਾਲ ਦਰੁਸਤ ਹੁੰਦੀ ਆ। ਬੰਦਾ ਬਿਲਕੁਲ ਸ਼ਾਮ ਤੱਕ ਬੰਦਾ ਐਨਰਜੀ ਜਨਰੇਟ ਕਰਦਾ ਹੈ। ਇਹਨੂੰ ਘੱਟੋ ਘੱਟ 30 ਦਿਨ ਤਾਂ ਚਾਹੀਦੀ ਆ। ਹਰਬਲ ਮੰਗਦੀ 120 ਦਿਨ, ਅਤੇ ਇਹ ਅਸੀਂ 30 ਦਿਨਾਂ 'ਚ ਕਾਫੀ ਕੁਛ ਬੰਦੇ ਨੂੰ ਰਿਲੈਕਸ ਤਕੜਾ ਕਰ ਦਿੰਦੇ ਹਾਂ। ਲੋਕ ਲੈ ਕੇ ਵੀ ਜਾਂਦੇ ਆ ਜੀ ਭਾਜੀ ਆਹ ਦੇਖੋ, ਆਹ ਜਿਹੜੀ ਮਟੀਰੀਅਲ ਆ ਇਹ ਲੋਕ ਲੈ ਕੇ ਜਾਂਦੇ ਡਰਾਈ ਆ। ਜਿਹੜਾ ਅਸੀਂ ਇੱਥੇ ਲਿਕੁਇਡ ਬਣਾ ਕੇ ਦਿੰਦੇ ਆ ਉਹ ਸਭ ਕੁਝ ਲੋਕਾਂ ਨੂੰ ਸਮਝਾਉਂਦੇ ਆ। ਲੋਕ ਘਰੇ ਲਿਜਾਂਦੇ ਆ, ਉਹ ਲਿਜਾ ਕੇ ਨਾ ਡਰਾਈ ਘਰੇ ਆਪ ਬਣਾ ਦਿੰਦੇ ਆ। ਫਿਰ ਉਹਨਾਂ ਨੂੰ ਬੈਨੀਫਿਟ ਹੁੰਦਾ। ਜਿੱਦਾਂ ਲੋਕਾਂ ਨੂੰ ਬੈਨੀਫਿਟ ਹੁੰਦਾ, ਫੌਰਨ ਤੋਂ ਫੋਨ ਸਾਨੂੰ ਬਹੁਤ ਆਉਂਦੇ ਆ। ਉਹ ਕਹਿੰਦੇ ਜੀ ਸਾਨੂੰ ਦੱਸੋ ਇਹ ਸਿਸਟਮ ਸਾਡੇ ਤੱਕ ਪਹੁੰਚੂ ਕਿੱਦਾਂ। ਉਹ ਪਹੁੰਚਾਉਣ ਦਾ ਜ਼ਰੀਆ ਫਿਰ ਅਸੀਂ ਕੋਰੀਅਰ ਕਰਦੇ ਹਾਂ। ਕੋਰੀਅਰ ਨਾਲ ਹੀ ਜਾਂਦਾ। ਤਾਂ ਕਿੰਨੇ ਕੁ ਲੋਕ ਆ ਜਾਂਦੇ ਆ? ਹਾਂ, ਤਕਰੀਬਨ ਜੀ 100 ਕੁ ਬੰਦਾ ਸਾਡੇ ਕੋਲ ਆਈ ਜਾਂਦਾ। ਨਹੀਂ, ਕਿੰਨੀ ਚਿਰ ਪੀਣੀ ਪੈਂਦੀ ਹੈ ਠੀਕ ਹੋਣ ਵਾਸਤੇ? ਠੀਕ ਹੋਣ ਵਾਸਤੇ ਜੀ ਦੇਖੋ, ਤੁਹਾਨੂੰ ਦੱਸਿਆ ਜੀ ਮੈਂ 30 ਦਿਨ ਤਾਂ ਪੀ ਲਓ। ਵੈਸੇ ਹਰਬਲ ਦਾ ਜਿਹੜਾ ਰੂਲ ਆ ਉਹ ਕਹਿੰਦਾ 120 ਦਿਨ। ਅਤੇ ਜੇ ਤੁਸੀਂ ਸਦਾ ਹੀ ਪੀਣੀ ਆ, ਜਿੱਦਾਂ ਮੰਨ ਲਓ ਬੰਦਾ ਬਿਮਾਰ ਤਾਂ ਠੀਕ ਹੋ ਜਾਣਾ। ਜੇ ਤੁਸੀਂ ਮੰਨ ਲਓ ਤੰਦਰੁਸਤ ਆ, ਅਸੀਂ ਕਹਿੰਦੇ ਤੁਸੀਂ ਬਿਮਾਰ ਨਾ ਹੋਵੋ। ਇਹ ਉਹਦੇ ਲਈ ਆ ਵੀ ਮੁੜ ਕੇ ਬੰਦਾ ਬਿਮਾਰ ਨਾ ਹੋਵੇ। ਇਹ ਪੀਣ ਨਾਲ ਬੰਦਾ ਤਕੜਾ ਰਹੇ ਹਮੇਸ਼ਾ। मैं तीजी वारी आया लैन। मम्मा ਨੂੰ ਸ਼ੂਗਰ ਹੁੰਦੀ ਸੀਗੀ 300-350, ਹੁਣ ਫਰਕ ਹੈਗਾ ਹੈ। ਰੋਟੀ ਖਾ ਕੇ 150 ਆਉਂਦੀ ਆ, ਖਾਲੀ ਪੇਟ 120 ਆਉਂਦੀ ਆ। ਪਹਿਲਾਂ ਕਿੰਨੀ ਸ਼ੂਗਰ ਆਉਂਦੀ ਸੀ? ਪਹਿਲਾਂ 380, 390। ਹੁਣ ਬਿਲਕੁਲ ਠੀਕ ਨੇ? ਹਾਂ, ਨਾਰਮਲ ਆ ਹੁਣ, ਕੰਟਰੋਲ 'ਚ। ਮਾਡਲ ਟਾਊਨ ਆ ਜੀ, ਬਾਬਾ ਦੀਪ ਸਿੰਘ ਗੁਰਦੁਆਰੇ ਦੇ ਕੋਲ। ਇਸ ਤੋਂ ਪਹਿਲਾਂ ਮੈਂ ਕਲਾਸ ਸਿਨੇਮਾ ਚੌਂਕ ਕੋਲੋਂ ਲੈ ਕੇ ਗਿਆ ਇਹਨਾਂ ਕੋਲੋਂ। ਜਗਦੀਸ਼ ਸਿੰਘ ਆ ਜੀ। ਕਿੰਨੇ ਸਮੇਂ ਤੋਂ ਇਹ ਜੂਸ ਦਾ ਇਹ ਕੰਮ ਕਰ ਰਹੇ ਹੋ? ਇਹ ਮੈਂ ਜੀ ਸ਼ੁਰੂ ਤੋਂ ਬਚਪਨ ਤੋਂ ਹੀ ਦੇਸੀ ਆਯੁਰਵੈਦਿਕ ਨਾਲ ਜੁੜਿਆ ਹੋਇਆ ਹੈ। ਤੇ ਕਿੰਨੇ ਕੁ ਲੋਕ ਆ ਜਾਂਦੇ? ਮੇਰੇ ਕੋਲ 300-400 ਮਰੀਜ਼ ਡੇਲੀ ਆਉਂਦਾ ਜੀ। ਹਾਂਜੀ, 300-400 ਗਲਾਸ ਜੂਸ ਬਣਾਉਣਾ ਮੈਂ, ਪਿਆਉਣਾ ਵਾ। ਜਿਨ੍ਹਾਂ ਦੇ ਵੀ ਬੈਨੀਫਿਟ ਹੁੰਦੇ ਆ ਤੁਸੀਂ ਸਾਰੀਆਂ ਪਿਛਲੀ ਵੀਡੀਓ ਦੇ ਵਿੱਚ ਦੇਖ ਹੀ ਚੁੱਕੇ ਆ।